वीडियो शुरू करने तो पहला जेकर हाले तक साडे चैनल नूं सबसक्राइब नहीं किया तो हेठा लाल रंग का सबसक्राइब बटन दिता होगा उसनों क्लिक करके चैनल नूं जरूर सबसक्राइब कर लो। आओ हुण वधदे आं वीडियो दे वल। सच मैं तो सुनिया सी सच कहिंदे आ कि कौड़ा हुंदा पर सच मैं सुणे तिखा ही बड़ा चंगा लग्गिया कई लखे वरगे योधे खेडन वेले किते दूर ना वग जी कवाच देगा ते मैं वड़ा हो के उन्हां रिश्तियां तो इन्नी दूर आ गया कि सच्ची कवाच गया। वाहिगुरु जी की फतेह। परम सत्कार जो गुरु प्यारी साहब संगत जी दिल्ली जाना पै गया सी तो वो दिन एक जिस दिन दीप नूं पेश कीता सी उदण गए सीगे उदण फिर रात नूं वापस आ गए सी सवेरे ते उसे दिन शाम फिर जाना पै गया क्योंकि शंभू मोर्चे वाले जिहड़े मुंडे सी नौजवान सारे उत्थे पहुंच गए उन्होंने कहा कि अजे भी हुणे आओ तुसीं ते फिर असीं उसे दिन शाम फिर चले गए। हुण दिल्ली तो वापस आ रहे हैं रस्ते च है डेढ़ दो घंटे तक अपना डेढ़ घंटे तक अपना पहुंच जाएंगे घर। सो इस करके ना दो चार गल्लां करनियां सी उत्थे मीटिंग हुई सी जिहड़े शंभू मोर्चे वाले नौजवान सी शुरू तो जिहड़े दीप दे नाल रहे ने वो दो चार गल्लां करनियां ने पर वो बहुत जरूरी ने। वो ये ने कि एक तो जिहड़ा हुण है लोकां नूं काफी ज्यादा सच्चाई का पता लग गया जिहड़ी कोई विच विचाले वाली गल्लां सी वो खुल के बाहर आउण लग गईआं संगत सारी जाणू है। गल ये करनी सी एक तो हथ एक नवीं गल पता लगी सी बई अपना जिहड़ा नौजवानां ने काफी ज्यादा नौजवानां च रोस है जो दीप सिद्धू और लखे सधाणे नाल हो रहा उस बारे असी ये फैसला किया मीटिंग हुई है शंभू मोर्चे वालिया की जिथे दीप का टेंट सी उत्थी असी सारे सीगे दो दिन तो लगातार दो रातां दो दिन तो सो उहदे बारे आपां गलबात करनी है। वह गलबात यह है बई एक कमेटी जिहड़ी साडी सीगी उहदे तुहानूं नंबर भी लिखाउणे ने ते उहनां नाल तुसीं संपर्क भी कर सकदे हो। एक तां पंज छे वड्डियां रैलियां पूरे पंजाब च करनियां ने पूरे पंजाब च रोस मार्च करने ने नौजवानों नूं हथ बन के बेनती है कि तुसीं बड़ा सहयोग दिता जिहड़ा इह मोर्चा चल रहा है इहदे संबंध विच सो आपां इस मोर्चे नूं ढा नहीं लगण देनी चढ़दी कला विच मोर्चे नूं लैके जाणा। जे मोर्चा अपना कोई हार हुंदी है तां इह अपने सारे पंजाब की हार है बहुत बदकिस्मती होगी पंजाब की इह नहीं आपां होण देणा। असीं इत्थों आए हां हुण मोर्चे तों सो नौजवानों की उत्थे गिणती काफ़ी घटी है इह चिंता का विषय है। इस वास्ते नौजवान वीरां नूं बेनती है साडे शंभू मोर्चे वाली पूरी दी पूरी टीम वल्लों कि तुसीं मोर्चे च हाजरी भी लवाओ पंजाब च रोस मार्च भी करो मेमोरेंडम भी दो मोर्चे च हाजरी बहुत जरूरी है। मोर्चा पंजाब दा मोर्चा है अपने पूरे पंजाबियों का खास करके सिखां दा पूरी सिख कौम दा पूरी किसानी दा इह मोर्चा हरियाणे वालिआं दा तुसीं देखो स्टेज तों किवें वर्तारा वरत रिहा है दो तीन दिन तो तुसी देखो सोशल मीडिया से चल रहा कई गल्लां खुल के सामने आ रही ने। गुरु ग्रंथ साहिब महाराज जी दे इस दी अगवाई कर रहे ने सारा सच दुध का दुध पानी का पानी होगा पर ये मोर्चे दे विच जिहड़ी हैगी है आपां डटके मोर्चे का समर्थन करना और आपां इहदे नाल डटके खड़े हैं। एक मेरी बेनती है कि आपां जिहड़ियां रैलियां करनियां ने रोस मुजहरे करने ने इहदे विच ना पंज मैंबरी एक कमेटी बनाई गई है ਉਹ ਪੰਜ ਮੈਂਬਰੀ ਕਮੇਟੀ ਤੁਸੀਂ ਸੰਪਰਕ ਕਰ ਸਕਦੇ ਹੋ ਉਹਨਾਂ ਨਾਲ ਕਿਸੇ ਵੀ ਕਿਸਮ ਦੀ ਕੋਈ ਗੱਲ ਕਰਨੀ ਹੈ ਸ਼ੰਭੂ ਮੋਰਚੇ ਵਾਲਿਆਂ ਦੀ ਉਹਦੇ ਵਿੱਚ ਪਹਿਲੇ ਨੰਬਰ ਤੇ ਦਾਸ ਦਾ ਨਾਂ ਹੈ ਮੇਰਾ ਨਾਂ ਹੈ ਪਲਵਿੰਦਰ ਸਿੰਘ ਤਲਵਾੜਾ ਫੋਨ ਨੰਬਰ ਲਿਖ ਲਿਓ ਸਾਰਿਆਂ ਦੇ ਇਹ ਬਹੁਤ ਜ਼ਰੂਰੀ ਨੇ ਪਲਵਿੰਦਰ ਸਿੰਘ ਤਲਵਾੜਾ ਫੋਨ ਨੰਬਰ ਹੈ 9819509942 ਦੂਸਰੇ ਨੰਬਰ ਤੇ ਨੇ ਸਰਦਾਰ ਸੁਖਪ੍ਰੀਤ ਸਿੰਘ ਉਦੋਕੇ ਉਹਨਾਂ ਦਾ ਜਿਹੜਾ ਸੁਖਪ੍ਰੀਤ ਸਿੰਘ ਉਦੋਗੇ ਉਹਨਾਂ ਦਾ ਨੰਬਰ ਹੈ ਆਹ ਕੱਢਿਓ ਜੀ ਫੋਨ 'ਚੋਂ ਨਹੀਂ ਇਹ ਨਹੀਂ ਹੈਗਾ ਉਹਨਾਂ ਦਾ ਨੰਬਰ ਕੱਢਦੇ ਹਾਂ ਜੀ ਨੰਬਰ ਲਿਖਣਾ ਭੁੱਲ ਗਏ ਇੱਕ ਹੈਗਾ ਮੁੰਡਾ ਮਨਜੀਤ ਸਿੰਘ ਕਰਤਾਰਪੁਰ ਤੋਂ ਜਿਹੜਾ ਸ਼ੁਰੂ ਤੋਂ ਹੀ ਦੀਪ ਦੇ ਨਾਲ ਰਿਹਾ ਉਹਦਾ ਵੀ ਨੰਬਰ ਲਿਖ ਲਓ ਉਹਦਾ ਨੰਬਰ ਹੈ 88 476 73 410 ਇੱਕ ਹੈ ਨੌਜਵਾਨ ਸਾਡਾ ਹਰਨੇਕ ਸਿੰਘ ਫੌਜੀ ਬਲਾਚੌਰ ਤੋਂ ਉਹਦਾ ਨੰਬਰ ਹੈ 98 766 73 450 ਸੋ ਇੱਕ ਆਪਣਾ ਹੈਗਾ
मुंडा मोहाली तो ने मुंडे मेरे नाल बैठे ने सारे लखविंदर सिंह है फौजी ने तिने मुंडे रिटायर और मैं तुहानू दसदा कि काफी रिटायर फौजियों की जिहड़ी यूनियन ने होर ने सारियां अपने नाल लगियां होईयां ने इहदा मुंडे दा नाम है लखविंदर सिंह यह मोहाली तो है यह साबका फौजी ने इहदा नंबर है 72 77 77 13 13 संपर्क कर सकते हो इन्हां रैलियां बारे किसी भी प्रोग्राम बारे एक डॉक्टर सुखप्रीत सिंह उद्धव का नंबर मेरे को है नहीं जी ते वो तुसी थोड़े को ज्यादा बंदियां को होगा ते बाकी असी तुहानू बोल के दस भी देवांगे फेसबुक ते पा दांगे जा ते वो भी अपने नाल ने सो इन्हां नाल तुसी संपर्क कर सकते हो जिहड़ियां आपां रैलियां रोस मजहरे करने ने ठीक है एक हथ बन के बेनती है विदेशों में वसदी उरे वसदी संगत नूं सानू अज पता कल पता लग्या सी एक मेरे नाम ते बलविंदर सिंह दे नाम ते किसे ने 95 खनी किन्ने वाला पेज बना लिया संगत नूं हथ बन के विदेशों में वसदी संगत नूं हथ बन के बेनती है कि साढ़े नाम ते मोर्चे दे नाम ते किसे नूं भी कोई पैसा ना दिओ यह साडा सांझा फैसला शंभू मोर्चे वालियां दा सारियां दा और दीपवीर दे परिवार दा जे सानू किसे किस्म दी भी लोड़ होगी पैसों की रैलियां बारे या किसी भी होर काम बारे ये पंजे व्यक्ति असीं तुहानूं कट्ठे होके या तीन व्यक्ति कट्ठे होके बेनती करांगे मदद लई फिर तुसीं करियो इन्हां तों बिना पैसे की मोर्चे लई जे कोई पैसे मंगे या दीप दे परिवार लई या दीप दे केसां लई कोई भी पैसे मंगदा किसी नूं कोई पैसा ना दिओ क्योंकि फिर गलत हो जांदी है गल पेज बना लिया मेरे नाम से बड़े दुख की गल है यार ये लोग पंजाब कितना संघर्ष कर रहे हैं असि सारे दिन रात संघर्ष कर रहे हैं पंजाब सारा सड़कां ते है ते लोग कुछ गलत लोग पैसे इकट्ठे करन ते लगे हुए ने एक तुहानू दसदी है बेनती है कि जिदण दा मोर्चा चले है शंभू तो लैके अज तक साढ़े किसी बंदे ने असी किसी विदेशी सिख तो या उरे किसी तो कोई पैसा नहीं मंगाया ना असी हाले तक सानू लोड़ पई है एवं कह दीए असी जिन्ने के जोगे है अपने कोलों कर रहे हैं जे लोड़ पई थोनू दसांगे जरूर पर साढ़े नौ ते किसे नूं भी कोई पैसा ना दिओ जे लोड़ होऊ असीं तुहानूं दसांगे ते इक दा इह गल सीगी कि आपणे जिहड़े पेज बणाए ने जाली उह उहनां दा ख्याल रखिओ एक जिला वाइज रैलियां करनियां ने सारे जिहड़ियां अज छोटी छोटियां रैलियां करांगे वड्डियां रैलियां करांगे जिन्नी कि संगत होई सारे वीरां नूं सारे विदेशियां नूं हथ बन के बेनती है कि उहनां रैलियां च हिस्सा लिओ रोस मार्च भी करांगे रैलियां भी करांगे ਆਪਾਂ ਵਿਦੇਸ਼ੀ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਸਾਰੇ ਸਕੇ ਸੰਬੰਧੀਆਂ ਨੂੰ ਕਹੋ ਕਿ ਇਹਨਾਂ ਰੈਲੀਆਂ ਵਿੱਚ ਰੋਸ ਮਾਰਚਾਂ ਵਿੱਚ ਹਿੱਸਾ ਲੈਣ ਠੀਕ ਹੈ ਜੀ ਤੇ ਬਾਕੀ ਇਹ ਹੈ ਜਿਹੜਾ ਹੁਣ ਆਪਣਾ ਮੁੱਖ ਮਕਸਦ ਫਿਲਹਾਲ ਇਹ ਹੈ ਕਿ ਜਿਹੜੇ ਸਾਡੇ ਵੀਰ ਭੈਣ ਭਰਾ ਬਜ਼ੁਰਗ ਜਿਹੜਾ ਵਿੱਚ ਨੇ ਉਹਨਾਂ ਨੂੰ ਆਪਾਂ ਰਿਹਾ ਕਰਾਉਣਾ ਉਹਨਾਂ ਵਾਸਤੇ ਇਹ ਸਾਰਾ ਕੁਛ ਆਪਾਂ ਕਰ ਰਹੇ ਹਾਂ ਜਿਵੇਂ ਦੇਖੋ ਲੱਖੇ ਨਾਲ ਜਾਤੀ ਹੋ ਰਹੀ ਹੈ ਦੀਪ ਨਾਲ ਜਾਤੀ ਹੋ ਰਹੀ ਹੈ ਤੇ ਸਾਡੇ ਹੋਰ ਨੌਜਵਾਨਾਂ ਨਾਲ ਜਾਤੀ ਹੋ ਰਹੀ ਹੈ ਇਹਦਾ ਸਾਰੀਆਂ ਚੀਜ਼ਾਂ ਦਾ ਆਪਾਂ ਵਿਰੋਧ ਕਰਨਾ ਹੈ ਸੋ ਇਹ ਪੰਜਾਬ ਚ ਆਪਾਂ ਕਰ ਰਹੇ ਹਾਂ ਮਾਰਚ ਵੀ ਕਰ ਰਹੇ ਹਾਂ ਸਾਰੇ ਵਿਦੇਸ਼ੀ ਵੀਰਾਂ ਨੂੰ ਬੇਨਤੀ ਹੈ ਮੰਨ ਕੇ ਕਿ ਤੁਸੀਂ ਆਪਣੇ ਸਕੇ ਸੰਬੰਧੀਆਂ ਦੀ ਜ਼ਰੂਰ ਡਿਊਟੀ ਲਾਇਓ ਕਿ ਸਾਡਾ ਉਹ ਸਹਿਯੋਗ ਕਰਨ ਬਾਕੀ ਦੀਪ ਸਿੱਧੂ ਚੜ੍ਹਦੀ ਕਲਾ ਚ ਹੈ ਕੋਈ ਘਬਰਾਉਣ ਦੀ ਲੋੜ ਨਹੀਂ ਤੇ ਦੀਪ ਦਾ ਭਰਾ ਮਨਦੀਪ ਸਿੰਘ ਵੀ ਸਾਡੇ ਨਾਲ ਹੈ ਅਸੀਂ ਉਹਦੇ ਸੰਪਰਕ ਚ ਹਾਂ ਉਹਦਾ ਪਰਿਵਾਰ ਸਾਡਾ ਸਾਰਾ ਸਾਡੇ ਸੰਪਰਕ ਚ ਹੈ ਸਾਡੇ ਨਾਲ ਤਾਲਮੇਲ ਕਰਕੇ ਅਸੀਂ ਕੰਮ ਕਰ ਰਹੇ ਹਾਂ ਇਹ ਬੇਨਤੀ ਪਰਿਵਾਰ ਵੱਲੋਂ ਵੀ ਸੀਗੀ ਦੀਪਵੀਰ ਦੇ ਪਰਿਵਾਰ ਵੱਲੋਂ ਸੀ ਵੀ ਕੋਈ ਵੀ ਪਰਿਵਾਰ ਦੇ ਨਾਂ ਤੇ ਮੋਰਚੇ ਦੇ ਨਾਂ ਤੇ ਕਿਸੇ ਨੂੰ ਪੈਸਾ ਨਾ ਦਿਓ ਜੇ ਕੋਈ ਇਸੇ ਪੈਸੇ ਦੀ ਲੋੜ ਹੋਈ ਜਾਂ ਕੋਈ ਸਾਨੂੰ ਚਾਹੀਦੇ ਹੋਏ ਤਾਂ ਅਸੀਂ ਆਹ ਜਿਹੜੇ ਬੰਦੇ ਆ ਤੁਹਾਨੂੰ ਆਪ ਕਹਾਂਗੇ ਸਾਡੇ ਨਾਲ ਸੰਪਰਕ ਕਰਿਓ ਜੇ ਕੋਈ ਮੰਗੂਗਾ ਪੈਸੇ ਸੇ ਬਾਕੀ ਕੁਛ ਗੱਲਾਂ ਸੀਗੀਆਂ ਮੋਰਚੇ ਬਾਰੇ ਇਹ ਹੈ ਵੀ ਮੋਰਚੇ ਚ ਯਾਰ ਉੱਥੋਂ ਹੀ ਆਏ ਹਾਂ ਅਸੀਂ ਇੱਕ ਬੜਾ ਮਨ ਨੂੰ ਦੁੱਖ ਲੱਗਿਆ ਤੇ ਮੋਰਚੇ ਚ ਨੌਜਵਾਨਾਂ ਦੀ ਜਿਹੜੀ ਸ਼ਮੂਲੀਅਤ ਆ ਬਹੁਤ ਜ਼ਿਆਦਾ ਘੱਟ ਗਈ ਬਜ਼ੁਰਗ ਉੱਥੇ ਬੈਠੇ ਨੇ ਤੇ ਮੋਰਚੇ ਚ ਨੌਜਵਾਨ ਹੀ ਮੋਰਚੇ ਨੂੰ ਪੰਜਾਬ ਤੋਂ ਦਿੱਲੀ ਲੈ ਕੇ ਗਏ ਸੀ ਪੰਜਾਬ ਦੇ ਸਾਰੇ ਨੌਜਵਾਨ ਦੀਪ ਵੱਲੋਂ ਲੱਖੇ ਵੱਲੋਂ ਸ਼ੰਭੂ ਮੋਰਚੇ ਵਾਲਾ ਵੱਲੋਂ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਹੱਥ ਮੰਨ ਕੇ ਬੇਨਤੀ ਹੈ ਵੀ ਇੱਕ ਵਿਚਾਰਕ ਮਤਭੇਦ ਹੋ ਜਾਂਦੇ ਹੁੰਦੇ ਨੇ ਪਰ ਇਹ ਮੋਰਚਾ ਪੰਜਾਬ ਦੀ ਅਣਖ ਔਰ ਇੱਜ਼ਤ ਦਾ ਮੋਰਚਾ ਹੈ ਇਹ ਪੰਜਾਬ ਦੀ ਹਰਿਆਣੇ ਦੀ ਪੂਰੀ ਸਿੱਖ ਕੌਮ ਦੀ ਪੱਗ ਦੀ ਲੜਾਈ ਹੈ ਮੋਰਚੇ ਤੋਂ ਆਪਾਂ ਦੂਰ ਨਹੀਂ ਜਾਣਾ ਜਿਹੜੇ ਵਿਚਾਰਕ ਮਤਭੇਦ ਨੇ ਇਹ ਆਪਾਂ ਦੂਰ ਕਰ ਲਾਂਗੇ
ਠੀਕ ਹੈ ਜੀ। ਤੇ ਬਾਕੀ ਸੱਚ ਤੇ ਤਾਂ ਆਪਾਂ ਖੜਨਾ ਹੀ ਖੜਨਾ, ਪਹਿਲਾਂ ਦੀਪ ਖੜਦਾ ਸੀ, ਲੱਖਾ ਖੜਦਾ ਸੀ, ਹੁਣ ਅਸੀਂ ਵੀ ਖੜਦੇ ਹਾਂ। ਜਿਹੜੀ ਸੱਚੀ ਗੱਲ ਆ ਉਹ ਕਹਿੰਦੇ ਹੀ ਕਹਿੰਦੇ ਆ, ਚਾਹੇ ਜਥੇਬੰਦੀਆਂ ਨੂੰ ਮਾੜੀ ਲੱਗੇ, ਸਾਨੂੰ ਕੋਈ ਇਸ ਗੱਲ ਦੀ ਪਰਵਾਹ ਨਹੀਂ, ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਹੈ। ਸੋ ਨੌਜਵਾਨਾਂ ਨੂੰ ਬੇਨਤੀ ਹੈ ਕਿ ਮੋਰਚੇ ਤੋਂ ਦੂਰ ਨਹੀਂ ਆਪਾਂ ਜਾਣਾ, ਅਸੀਂ ਵੀ ਹੁਣ ਉੱਥੋਂ ਹੀ ਆਏ ਹਾਂ ਜਿੱਥੇ ਦੀਪ ਦਾ ਟੈਂਟ ਹੈ, ਉੱਥੇ ਆਪਣੇ 200-300-400 ਵੀ ਬੰਦਾ, 500 ਬੰਦਾ ਵੀ ਉੱਥੇ ਰਹਿ ਸਕਦਾ। ਨੌਜਵਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਉੱਥੇ ਜ਼ਰੂਰ ਆਓ ਯਾਰ, ਠੀਕ ਹੈ। ਮੋਰਚੇ ਤੋਂ ਆਪਾਂ ਜ਼ਰੂਰ ਨਹੀਂ ਜਾਣਾ। ਪੰਜਾਬ ਚੋਂ ਨੰਬਰ ਵਾਈਜ਼ ਜਿਵੇਂ ਆਪਾਂ ਪਹਿਲਾਂ ਜਾਂਦੇ ਸੀ ਟਰੈਕਟਰ ਟਰਾਲੀਆਂ ਲੈ ਕੇ, ਗੱਡੀਆਂ ਲੈ ਕੇ, ਆਪਾਂ ਉਸ ਤਰ੍ਹਾਂ ਚੱਲੀਏ, ਮੋਰਚੇ ਤੋਂ ਦੂਰ ਨਾ ਜਾਈਏ। ਮੋਰਚੇ ਨੂੰ ਆਪਾਂ ਚੜ੍ਹਦੀ ਕਲਾ ਚ ਲੈ ਕੇ ਜਾਣਾ, ਇਹ ਮੋਰਚਾ ਆਪਾਂ ਜਿੱਤਣਾ ਹਰ ਹਾਲਤ ਚ। ਆਪਾਂ ਦਿੱਲੀ ਤੋਂ ਕਦੇ ਪੰਜਾਬੀ ਹਾਰੇ ਨਹੀਂ, ਇਹ ਇਤਿਹਾਸ ਬਣਾਉਣਾ ਆਪਾਂ। ਜਬਰ ਕਰਨ, ਜ਼ੁਲਮ ਕਰਨ, ਉਹਦੇ ਖਿਲਾਫ਼ ਪੰਜਾਬੀਆਂ ਨੇ ਖੜਨਾ ਹੀ ਖੜਨਾ ਹੈ, ਆਪਣੇ ਇਤਿਹਾਸ ਚ ਲਿਖਿਆ ਗਿਆ। ਸੋ ਇੰਨੀਆਂ ਕਿ ਇਹ 2-4 ਗੱਲਾਂ ਸੀਗੀਆਂ ਕਰਨ ਵਾਲੀਆਂ ਸੰਗਤ ਦੇ ਨਾਲ। ਹਾਂ, ਇੱਕ ਕੋਟਕਪੂਰੇ ਤੋਂ ਵੀਰ ਦੀਪ ਦੇ ਪਿੰਡ ਤੱਕ, ਉਦੇਕਰਨ ਤੱਕ, ਜਿਹੜਾ ਮੁਕਤਸਰ ਸਾਹਿਬ ਦੇ ਨਾਲ ਹੈ, ਲੱਖੇ ਵੀਰ ਬਾਰੇ, ਦੀਪ ਵੀਰ ਬਾਰੇ, ਜਾਂ ਜਿਹੜੇ ਹੋਰ ਵੀ ਜ਼ਿਲ੍ਹਿਆਂ ਚ ਬੰਦ ਨੇ, ਉਹਨਾਂ ਨੂੰ ਰਿਹਾਅ ਕਰਾਉਣ ਵਾਸਤੇ ਇੱਕ ਰੋਸ ਰੈਲੀ ਅਸੀਂ ਕਰ ਰਹੇ ਹਾਂ। ਅਸੀਂ ਵੀ ਕੱਲ੍ਹ ਨੂੰ ਚਲੇ ਜਾਵਾਂਗੇ ਸ਼ਾਮ ਨੂੰ, ਕਿਉਂਕਿ 21 ਨੂੰ ਤਾਂ ਫਿਰ ਜਾ ਨਹੀਂ ਹੋਣਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉੱਥੇ ਵੱਧ ਤੋਂ ਵੱਧ ਹਾਜ਼ਰੀ ਭਰੋ, ਆਪਣੇ ਵਹੀਕਲ ਲੈ ਕੇ ਉੱਥੇ ਆਓ। ਆਪਾਂ ਰੋਸ ਰੈਲੀ, ਸਾਡੇ ਰੋਸ, ਪੰਜਾਬ ਦੇ ਬਬਰ ਸ਼ੇਰ, ਦੀਪ ਸਿੱਧੂ ਔਰ ਲੱਖਾਂ ਸਧਾਰਨਾਂ ਦੇ ਹੱਕ ਵਿੱਚ ਰੋਸ ਰੈਲੀ ਕਰੀਏ, ਜਾਂ ਜਿਹੜੇ ਸਾਡੇ ਹੋਰ ਨੌਜਵਾਨ ਜਿਹੜਾ ਚ ਬੰਦ ਨੇ, ਉਹਨਾਂ ਦੀ ਰਿਹਾਈ ਦੀ ਆਪਾਂ ਆਵਾਜ਼ ਬੁਲੰਦ ਕਰੀਏ, ਅੱਜ ਆਪਣਾ ਫਰਜ਼ ਬਣਦਾ ਹੈ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ, ਇਹੀ 2-4 ਗੱਲਾਂ ਸੀਗੀਆਂ, ਉਹ ਵੀ ਇਸ ਕਰਕੇ, ਨਹੀਂ ਤਾਂ 22 ਤਰੀਕ ਨੂੰ ਲਾਈਵ ਹੋਣਾ ਸੀਗਾ ਜਿੱਦਣ ਦੀਪ ਵੀਰ ਦੀ ਪੇਸ਼ੀ ਹੋਣੀ ਸੀ। ਸੋ ਇਹ ਉੱਥੇ ਇੱਕ ਮੀਟਿੰਗ ਸੱਦੀ ਨੌਜਵਾਨਾਂ ਨੇ, ਸੋ ਮੈਨੂੰ ਵੀ ਉਹਦੇ ਚ ਬੁਲਾਇਆ, ਹਾਲੇ ਵੀ ਉਹਦੇ ਰਸਤੇ ਕਹੋ ਜੀ ਇਹ ਗੱਲ। ਸੋ ਇਹ ਗੱਲਾਂ ਸੀਗੀਆਂ, ਇੱਕ ਤਾਂ ਪੈਸੇ ਨਾ ਕਿਸੇ ਨੂੰ ਦਿਓ, ਇੱਕ ਸਾਡਾ ਸਹਿਯੋਗ ਕਰਿਓ, ਠੀਕ ਹੈ। ਰੈਲੀਆਂ ਚ ਆਪਣੇ ਸਕੇ ਸੰਬੰਧੀਆਂ ਨੂੰ, ਵਿਦੇਸ਼ੀ ਵੀਰਾਂ ਨੂੰ ਮੇਰੀ ਬੇਨਤੀ ਹੈ, ਪੰਜਾਬ ਚ ਵਸਦੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਓ, ਅੱਜ ਪੰਜਾਬ ਦੇ ਭਵਿੱਖ ਦਾ ਸਵਾਲ ਹੈ, ਅੱਜ ਆਪਣੀ ਹੋਂਦ ਦੀ ਲੜਾਈ ਆਪਾਂ ਲੜ ਰਹੇ ਹਾਂ। ਜੇ ਆਪਾਂ ਹੁਣ ਨਾ ਮੈਦਾਨ ਚ ਆਏ ਫਿਰ ਬਹੁਤ ਦੇਰ ਹੋ ਜੂਗੀ। ਇਸ ਕਰਕੇ ਸਾਰਿਆਂ ਨੂੰ ਮੁੱਤ ਬਣ ਕੇ ਬੇਨਤੀ ਹੈ ਕਿ ਇਹਨਾਂ ਰੋਸ ਮਜਹਿਰਿਆਂ ਚ, ਇਹਨਾਂ ਰੈਲੀਆਂ ਚ, ਖਾਸ ਕਰਕੇ ਮੇਰੀ ਵਿਦੇਸ਼ੀ ਵੀਰਾਂ ਨੂੰ ਬੇਨਤੀ ਹੈ, NRI ਵੀਰਾਂ ਨੂੰ, ਜਿਹੜੇ ਸਾਡੇ ਆਪਣੇ ਭੈਣ ਭਰਾ ਨੇ, ਸਾਡੇ ਆਪਣੇ ਬੱਚੇ ਨੇ, ਕਿ ਆਪਣੇ ਸਕੇ ਸੰਬੰਧੀਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਕਹੋ ਕਿ ਇਹਨਾਂ ਰੈਲੀਆਂ ਦੇ ਵਿੱਚ ਉਹ ਸ਼ਮੂਲੀਅਤ ਕਰਨ, ਹਿੱਸਾ ਲੈਣ। ਸੋ ਪੈਸਿਆਂ ਦੀ ਗੱਲ ਸੀ, ਇਹ ਪਰਿਵਾਰ ਨੇ, ਪਰ ਅਸੀਂ ਸਾਰਿਆਂ ਨੇ ਸਲਾਹ ਕਰੀ ਹੈ ਕਿ ਮੋਰਚੇ ਦੇ ਨਾਂ ਤੇ ਜਾਂ ਕਿਸੇ ਵੀ ਦੀਪ ਦੇ ਪਰਿਵਾਰ ਦੇ ਨਾਂ ਤੇ ਕਿਸੇ ਨੂੰ ਕੋਈ ਪੈਸਾ ਨਾ ਦਿਓ। ਜੇ ਕੋਈ ਮੰਗੂਗਾ ਸਾਡੇ ਨਾਲ ਸੰਪਰਕ ਕਰਿਓ। ਜੇ ਕਿਸੇ ਕੰਮ ਵਾਸਤੇ ਪੰਜਾਬ ਚ ਸਾਨੂੰ ਪੈਸਿਆਂ ਦੀ ਲੋੜ ਹੋਊਗੀ ਤਾਂ ਅਸੀਂ ਤੁਹਾਨੂੰ ਦੱਸਾਂਗੇ। ਇਹੀ ਗੱਲਾਂ ਸੀ, ਇਹਨਾਂ ਗੱਲਾਂ ਦਾ ਖਿਆਲ ਜ਼ਰੂਰ ਰੱਖਿਓ। ਬਾਕੀ ਮੋਹਾਲੀ ਤੋਂ ਇਹ ਸਾਡੇ ਫੌਜੀ ਵੀਰਾਂ ਦਾ ਕਾਫੀ ਜ਼ਿਆਦਾ ਸਾਡੇ ਨਾਲ ਇਹ ਜੁੜੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਰੇ ਲਈ ਲੋਕਲ ਮੋਹਾਲੀ ਦੀ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਜੇ ਕਿਸੇ ਵੀ ਕਿਸਮ ਦੀ ਗੱਲ ਹੈ ਇਹਨਾਂ ਨਾਲ ਤੁਸੀਂ ਸੰਪਰਕ ਜ਼ਰੂਰ ਕਰਿਓ। ਇੱਕ ਵਾਰ ਦੁਬਾਰਾ ਤੁਹਾਨੂੰ ਫੇਰ ਦੱਸ ਦਿੰਦੇ ਹਾਂ ਜੀ, ਰੈਲੀਆਂ ਸੰਬੰਧੀ, ਪ੍ਰੋਗਰਾਮਾਂ ਸੰਬੰਧੀ ਜੇ ਤੁਸੀਂ ਸੰਪਰਕ ਕਰਨਾ ਹੋਇਆ ਫੋਨ ਨੰਬਰ ਲਿਖ ਲਿਓ। ਉਦਮਪੁਰ ਸਾਹਿਬ ਦਾ ਨੰਬਰ ਅਸੀਂ ਤੁਹਾਨੂੰ ਬਾਅਦ ਚ ਦੇ ਦਾਂਗੇ, ਉਹਨਾਂ ਦਾ ਹੈ ਨੀ ਨੰਬਰ ਲਿਖਿਆ ਹੋਇਆ ਮੇਰੇ ਕੋਲ, ਅਚਾਨਕ ਕਦੇ ਰਹਿ ਗਿਆ ਉਹਨਾਂ ਦਾ ਲਿਖਣਾ। ਪਲਵਿੰਦਰ ਸਿੰਘ ਤਲਵਾੜਾ 98-159-0942, ਮਨਜੀਤ ਸਿੰਘ ਕਰਤਾਰਪੁਰ 88-476-73-410, ਹਰਨੇਕ ਸਿੰਘ ਬਲਾਚੌਰ ਫੌਜੀ 98-766-73-450, ਇੱਕ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ, ਇੱਕ ਮੋਹਾਲੀ ਤੋਂ ਸਾਡਾ ਵੀਰ ਹੈ ਨੌਜਵਾਨ ਲਖਵਿੰਦਰ ਸਿੰਘ ਫੌਜੀ 72-77-77-13-13, ਇਹਨਾਂ ਬੰਦਿਆਂ ਨਾਲ ਸੰਪਰਕ ਕਰਿਓ। ਆਪਾਂ ਕਈ ਰੈਲੀਆਂ ਵੱਡੀਆਂ ਤੇ ਰੋਸ ਮੁਜ਼ਾਹਰੇ ਜਿਹੜੇ ਕਰਨੇ ਨੇ, ਇਹੀ 2-4 ਗੱਲਾਂ ਸੀ। ਹੁਣ ਦਿੱਲੀ ਤੋਂ ਹਲੇ ਆ ਰਹੇ ਹਾਂ, ਰਸਤੇ ਚ ਹੈ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਮੋਰਚਾ ਚੜ੍ਹਦੀ ਕਲਾ ਚ ਹੈ, ਚੜ੍ਹਦੀ ਕਲਾ ਚ ਰੱਖਣਾ। ਨੌਜਵਾਨਾਂ ਨੂੰ ਇੱਕ ਵਾਰ ਫਿਰ ਹੱਥ ਬੰਨ ਕੇ ਸਾਡੇ ਸਾਰਿਆਂ ਵੱਲੋਂ ਬੇਨਤੀ ਹੈ ਕਿ ਆਓ ਮੋਰਚੇ ਚ ਸ਼ਮੂਲੀਅਤ ਕਰੀਏ, ਪਹਿਲਾਂ ਵਾਂਗ ਡਟ ਕੇ, ਜਿਹਨੂੰ 26 ਤੋਂ ਪਹਿਲਾਂ ਨੌਜਵਾਨਾਂ ਨੇ ਉਤਸ਼ਾਹ ਦਿਖਾਇਆ ਸੀ। ਦੇਖੋ ਕਿਤੇ ਨਾ ਕਿਤੇ ਤਾਂ ਫਿਰ ਗਿਰਾਵਟ ਆਈ ਹੋ ਨਾ, ਗੜਬੜ ਤਾਂ ਹੋਈ ਹੋ ਨਾ ਆਪਣੇ ਫੈਸਲੇ ਲੈਣ ਚ, ਜਾਂ ਫਿਰ ਲੱਤਾਂ ਦਾ ਭਾਰ ਨਾ ਚੱਲਣ ਚ, ਤਾਂ ਨੌਜਵਾਨ ਪਿੱਛੇ ਹਟਿਆ। ਨੌਜਵਾਨਾਂ ਦੇ ਨਾਲ ਕੋਈ ਲੜਾਈ ਜਿੱਤ ਨਹੀਂ ਹੋਣੀ। ਸਾਰੇ ਨੌਜਵਾਨ ਨੂੰ ਹੱਥ ਬੰਨ ਕੇ ਬੇਨਤੀ ਹੈ ਕਿ ਆਓ ਮੋਰਚੇ ਚ ਗੱਡੀਏ, ਪੰਜਾਬ ਚ ਵੀ, ਦਿੱਲੀ ਵੀ, ਤਾਂ ਜੋ ਮੋਰਚਾ ਬਹੁਤ ਜ਼ਰੂਰੀ ਹੈ। ਇਹ 2-4 ਗੱਲਾਂ ਕਰਨ ਲਈ ਤੁਹਾਡੇ ਨਾਲ ਲਾਈਵ ਹੋਈ ਸੀ। ਸਾਰੀ ਸੰਗਤ ਦਾ, ਦੇਸ਼ ਵਿਦੇਸ਼ ਵਿੱਚ, ਪੰਜਾਬ ਵਿੱਚ, ਹਰਿਆਣੇ ਵਿੱਚ, ਸਾਰੀ ਸਿੱਖ ਸੰਗਤ ਦਾ, ਸਾਰੀ ਸਿੱਖ ਕੌਮ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।